सत श्री अकाल जी। ਤੁਹਾਡੇ ਆਪਣੇ YouTube ਚੈਨਲ ਨੈਚੁਰਲ ਫਾਰਮਿੰਗ ਕੁਦਰਤੀ ਖੇਤੀ ਅਤੇ Facebook ਪੇਜ ਨੈਚੁਰਲ ਫਾਰਮਿੰਗ ਗੁਰਪ੍ਰੀਤ ਦਬੜੀ ਖਾਨਾ ਤੇ ਤੁਹਾਡਾ ਸਵਾਗਤ ਹੈ। ਦੋਸਤੋ, ਜੇਕਰ ਤੁਸੀਂ ਵੀ ਪਰੇਸ਼ਾਨ ਹੋ ਖੰਘ ਜ਼ੁਕਾਮ ਰੇਸ਼ਾ ਤੇ ਛਾਤੀ ਦੀ ਇਨਫੈਕਸ਼ਨ ਤੋਂ ਤਾਂ ਇਹ ਵੀਡੀਓ ਖਾਸ ਤੌਰ ਤੇ ਤੁਹਾਡੇ ਲਈ ਹੈ। ਇਸ ਵੀਡੀਓ ਰਾਹੀਂ ਆਪਾਂ ਤੁਹਾਡੇ ਨਾਲ ਸਾਂਝਾ ਕਰਨ ਲੱਗੇ ਹਾਂ ਇਸ ਸਮੱਸਿਆ ਤੋਂ ਨਿਜਾਤ ਪਾਉਣ ਦਾ ਇੱਕ ਬੇਹੱਦ कारगर सरल सस्ता ਅਤੇ घरेलू उपाय। इस उपाय ਨੂੰ ਕਰਨ ਲਈ जो भी समान चाहिए वो ਤੁਹਾਨੂੰ ਤੁਹਾਡੀ रसोई चों ही मिल जाना। ਤੇ ਕੀ है ये नुस्खा ये उपाय ਇਹਨੂੰ ਜਾਣਨ ਲਈ ਤੁਸੀਂ ਵੀਡੀਓ ਨੂੰ ਕਰੋ ਵੱਧ ਤੋਂ ਵੱਧ ਸ਼ੇਅਰ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਬੈਲ ਆਈਕਨ ਤੇ ਕਰ ਦਿਓ ਕਲਿੱਕ ਤੇ ਨਾਲ ਹੀ ਆਪਣੇ ਫੇਸਬੁੱਕ ਪੇਜ ਨੂੰ ਵੀ ਕਰ ਲਓ ਲਾਈਕ। ਸੋ ਦੋਸਤੋ नोट करो समान अदरक एडा क पीस, 3 तुरियां लसन, 1 चुटकी काली मिर्च जिमें कि तुसी तस्वीर दे विच देख रहे हो, अद्धा चमच शहद ते 1 गिलास पानी। यह 5 चीज़ां इस नुस्खे नूं बनाउण लई आपां नूं चाहीदियां ते 5 अपनी रसोई चों आपां नूं मिल जाणियां। हुण करना की है, सब तो पहला अदरक ਅਤੇ लसन ਨੂੰ कुंडे ਦੇ ਵਿੱਚ ਪਾ ਕੇ ਸੋਟੇ ਨਾਲ ਚੰਗੀ ਤਰ੍ਹਾਂ ਕੁੱਟ ਕੇ ਉਹਦੀ ਚਟਨੀ ਬਣਾ ਲਓ। ਉਸ ਤੋਂ ਬਾਅਦ 1 गिलास ਪਾਣੀ ਨੂੰ ਸਟੀਲ ਜਾਂ ਲੋਹੇ ਦੇ ਬਰਤਨ ਦੇ ਵਿੱਚ ਪਾ ਕੇ ਗੈਸ ਤੇ ਚੜਾ ਦਿਓ। ਜਦੋਂ ਪਾਣੀ ਪੂਰੀ ਤਰ੍ਹਾਂ ਉਬਲ ਜਾਵੇ ਤਾਂ ਗੈਸ ਬੰਦ ਕਰਕੇ ਇਹ ਚਟਨੀ ਅਦਰਕ ਅਤੇ ਲਸਣ ਦੀ ਤੇ ਕਾਲੀ ਮਿਰਚ ਦਾ ਪਾਊਡਰ ਜਿਹੜਾ ਹੈਗਾ ਉਸ ਪਾਣੀ ਦੇ ਵਿੱਚ ਪਾ ਦੇਣਾ ਤੇ ਉਹਨੂੰ ਢੱਕ ਕੇ 2-3 ਮਿੰਟਾਂ ਦੇ ਲਈ ਛੱਡ ਦੇਣਾ। 2-3 ਮਿੰਟਾਂ ਬਾਅਦ ਅਦਰਕ ਲਸਣ ਅਤੇ ਕਾਲੀ ਮਿਰਚ ਦੇ ਜਿਹੜੇ ਗੁਣ ਹੈ ਉਹ ਪਾਣੀ ਦੇ ਵਿੱਚ ਆ ਜਾਂਦੇ ਆ। ਇਹਦੀਆਂ ਐਂਟੀਆਕਸੀਡੈਂਟ, ਐਂਟੀਬਾਇਓਟਿਕ ਅਤੇ ਐਂਟੀ ਇਨਫੈਕਸ਼ਨ ਪ੍ਰੋਪਰਟੀਜ਼ ਜਿਹੜੀਆਂ ਹੈਗੀਆਂ ਉਹ ਪਾਣੀ ਦੇ ਵਿੱਚ ਜਦੋਂ ਘੁਲ ਗਈਆਂ ਉਸ ਤੋਂ ਬਾਅਦ ਤੁਸੀਂ ਉਸ ਪਾਣੀ ਨੂੰ ਚਾਹ ਪੂਣੀ ਨਾਲ ਗਿਲਾਸ ਦੇ ਵਿੱਚ ਪੁਣ ਲੈਣਾ ਤੇ ਇਸ ਪਾਣੀ ਦੇ ਵਿੱਚ ਜਿਹੜਾ ਹੈਗਾ ਹੁਣ ਤੁਸੀਂ ਅੱਧਾ ਚਮਚ ਸ਼ਹਿਦ ਮਿਲਾ ਕੇ ਇਸ ਨੁਸਖੇ ਨੂੰ ਜਿਹੜਾ ਹੈਗਾ ਵਰਤ ਲੈਣਾ। ਨੁਸਖਾ ਤਿਆਰ ਹੈ ਤੇ ਇਸ ਨੁਸਖੇ ਨੂੰ ਤੁਸੀਂ ਘੁੱਟ-ਘੁੱਟ ਭਰ ਕੇ ਇਹਦਾ ਸੇਵਨ ਕਰਨਾ। ਇਹ ਤੁਹਾਨੂੰ ਤੁਰੰਤ ਰਾਹਤ ਦਾ ਅਹਿਸਾਸ ਕਰਾਉਣਾ ਸ਼ੁਰੂ ਕਰੇਗਾ ਤੇ ਇਹਨੂੰ ਦਿਨ ਦੇ ਵਿੱਚ ਤੁਸੀਂ 3 ਵਾਰ ਲੈ ਸਕਦੇ ਹੋ ਤੇ ਇਹ ਨੁਸਖਾ ਇਸਤੇਮਾਲ ਕਰਦੇ ਹੋਏ 2 ਦਿਨਾਂ ਦੇ ਅੰਦਰ ਅੰਦਰ ਤੁਹਾਨੂੰ ਇਹਦੇ ਅਸਰ ਦਾ ਅਹਿਸਾਸ ਹੋਣਾ ਸ਼ੁਰੂ ਹੋ ਜਾਏਗਾ। ਇਹ ਤੁਹਾਡੇ ਸਰੀਰ ਦੇ ਅੰਦਰ ਫੇਫੜਿਆਂ ਦੇ ਵਿੱਚ ਜੰਮੀ ਹੋਈ ਪੁਰਾਣੀ ਤੋਂ ਪੁਰਾਣੀ ਬਲਗਮ ਨੂੰ ਬਾਹਰ ਪੱਟ ਕੇ ਕੱਢਣੀ ਸ਼ੁਰੂ ਕਰ ਦੇਵੇਗਾ ਤੇ ਤੁਹਾਨੂੰ ਜਿਹੜਾ ਹੈਗਾ ਬਹੁਤ ਜ਼ਿਆਦਾ ਰਾਹਤ ਪਹੁੰਚਾਏਗਾ। ਇਸ ਨੁਸਖੇ ਦਾ ਇਸਤੇਮਾਲ ਕਰਕੇ ਤੁਸੀਂ ਬਿਨਾਂ ਐਲੋਪੈਥਿਕ ਦਵਾਈਆਂ ਲਏ ਡਾਕਟਰਾਂ ਦੇ ਕੋਲੇ ਜਾਏ ਘਰ ਦੇ ਵਿੱਚ ਹੀ ਆਪਣੀ ਇਸ ਸਮੱਸਿਆ ਦਾ ਬਹੁਤ ਹੀ ਪੁਖਤਾ ਤੇ ਕਾਰਗਰ ਇਲਾਜ ਕਰ ਸਕਦੇ ਹੋ, ਉਹ ਵੀ ਬਿਨਾਂ ਕਿਸੇ ਸਾਈਡ ਇਫੈਕਟ ਤੋਂ। ਆਸ ਕਰਦਾ ਇਸ ਵੀਡੀਓ ਵਿੱਚ ਸਾਂਝੀ ਕੀਤੀ ਜਾਣਕਾਰੀ ਤੁਹਾਡੇ ਲਈ ਕੰਮ ਦੀ ਹੋਵੇਗੀ, ਲਾਹੇਵੰਦ सिद्ध होगी। सो इस वीडियो ਨੂੰ करो ਵੱਧ ਤੋਂ ਵੱਧ शेयर, चैनल ਨੂੰ कर लियो सबसक्राइब, बैल आइकन ਤੇ कर दियो क्लिक ਤੇ अपने पेज ਨੂੰ लाइक ਜ਼ਰੂਰ कर लियो फेसबुक पेज ਨੂੰ। ਅੱਜ ਲਈ ਇੰਨਾ ਹੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।